विनोद कई जी जिहड़े नवे एजी नियुक्त हुए है यह नौ बंदियां दी तुसी जिहदे विच डेरे वाला जिहड़ा सिरसा सौदा साध ओह हो गया डेरे दे होर कई केस जिहड़े राजनीतिक विवादित जिहड़े केस है यह नवे एजी साहब लड़दे रहे आ उहनां दे नाल तुसी बधाई दिंदे दिंदे होर बड़ा कुछ कहा सब तो पहले दसो भी कहना की चाहते हो तुसी नवी नवी चीजा आ रही हरपाल जी जिहड़ियां हुण तक असीं भी नहीं देखियां हुण मैं यह नहीं कहता कि बींगे वकील जिहड़े इन्होंने वो केस लड़े है वो लड़ने गलत सी वो प्रोफेशन है इन्हां दा किसी ने होर ने लड़ने सीगे ये काबिल ने इस करके लड़े गए सीगे पर इन्हां केसां ते इन्हां दा जिहड़ा परछावां हैगा वो बिल्कुल नहीं उतर सकता जिन्ना मर्जी आपां अजकल कोई सीट चेंज कर लैण कोई सरकार दे वाले पासे खड़े हो जाण क्योंकि भारी फीसां लैके इन्हां ने यह केस लड़े हुए है साडा तो मुल्क इन्ना गुलाम हो चुका है कि कोई ना कहे तो भी गुलामी करने नहीं हटते असं जे पता हो इतों के सरकारी वकीलों डिस्ट्रिक्ट कोर्टा के सरकारी वकीलों हाई कोर्टा के कुछ होर जिहड़ा भी हेठला अमला फैला काम करता है उन्होंने ये पता भी ए जी साहब का एक केस है जो लड़ते रहे तो इन्होंने बिना कहने कोई मदद कर मैं नाम लिया कल भी किसी गलबात सरदार राजविंदर सिंह बैंस ने जिहड़े के जस्टिस अजीत सिंह बैंस के बेटे है बड़े साफ सुथरे किरदार वाले है करन हिम्मत ला के वेखना उन्होंने ए जी दसणगे वो भी नाले भी किथे की भाव विकली है जिहड़े जिहड़े चोर चके हुण तक काबू नहीं आ रहे जिन्होंने फड़िया नहीं जा रहा जिन्होंने टाइम मंगया जा रहा जिवें बरगाड़ी जाके कल फिर बैठी थी सरकार छे महीने का टाइम मंग रही थी कोई शर्म नहीं हैगी इन्हों किसी पास भी घट्टो घट जब तुम सरकार के आ गए हो तो कुछ ना कुछ तो वापस मोड़ दो तुम तो चार महीनों में यह झाड़ू अपने से फेर लिया सफाई तो करनी थी पंजाब की इन्होंने तो अपनी आपकी सफाई कर ली लोगों ने इन्होंने सुनिया भी देता तीन महीने बाद संगरूर के इलेक्शन के अभी तुम्हें साफ कर दिता उ तो बिल्कुल बेशर्मी जी सरकार काम कर रही है करप्शन रज के कर रही है पैसे का लैन देन शरेआम हो रहा है हर चीज इन्होंने पैसे नाल तोल के वेखी हुई है जी कोई पोस्ट शेयर करते हो तुम बधाई देंगे हो तो ना लिखते हो 15,000 करोड़ रुपया कम कर गया तैराग चडे का नाम भी लेंगे हो खुल के दसोगे कहना की चाहते सी जो सफा दे विच लोकां दे विच गल है उही गल करना है जी लोकां दी हिम्मत नहीं है कि गल करनी मैं कर दिंदा व्यंग थोड़ा ये तो जुतियां जे मतलब जे कोई इहनां ते अकल करनी होवे इहनां ने जो मैं लिखिया होया वधाइयां करियां ये तो जुतियां मारियां होंगे विरोधी धिर चुप है जी जिहड़े 92 MLA समेत मुख्यमंत्री साहब चुने सी सारे मसलियां दे उत्ते चुप रहिंदे आ उहनां दी चुप दा कारण की है जी सारे काम इन्होंने वो शुरू कर दिए एनकाउंटर करके दो जवाक होने इन्होंने फिर मारे है मैं ये नहीं कहता कि मतलब वो गलत हो गया ना बनोगे पर यह हल बिना मतलब कतल किए तो कटे जा सकते हैं अज अमन अरोड़े की खबर लगी हुई है जी मंत्री इन्होंने बनाया दूजे नंबर का वो कहता जी आओ नहीं तो इवें ही करा ठीक है एक तरीका गुंडागर्दी हो गई बैठ के पुलिस थोड़े को पावर थोड़े को डायलॉग की बजाय कहने आओ सामने नहीं तो तुम मारा शरेआम जी है सरकारी गुंडागर्दी है ਤੁਸੀਂ ਕੋਈ ਕਾਰਨ ਖਾਸ ਦੱਸ ਸਕਦੇ ਹੋ ਵੀ ਕਿਹੜੀ ਖਾਸ ਉਪਲਬਧੀ ਉਹਦੇ ਵਿੱਚ ਹੈ ਵੀ ਉੱਥੋਂ MLA ਉਹਨਾਂ ਨੂੰ ਅਸਤੀਫਾ ਦਵਾ ਕੇ MP ਬਣਾ ਇੱਥੋਂ MP ਬਣਾਇਆ ਜਾਂਦਾ ਰਾਜ ਸਭਾ ਦੇ ਮੈਂਬਰ ਤੇ ਨਾਲ ਫਿਰ ਉਹਨਾਂ ਨੂੰ ਇੱਕ ਚੇਅਰਮੈਨ ਵੀ ਸਲਾਹਕਾਰ ਬੋਰਡ ਦਾ ਬਣਾਇਆ ਜਾਂਦਾ ਰੂਸਾ ਆਲਮ ਦੀ ਆਤਮਾ ਉਹਦੇ 'ਚ ਪ੍ਰਵੇਸ਼ ਕੀਤੀ ਹੋਈ ਹੈ ਜੋ ਕੰਮ 5 ਸਾਲ ਉਹ ਕਰਕੇ ਗਈ ਹੈ ਉਹ ਡਿਊਟੀ ਦਾ ਰਾਘਵ ਚੜੇ ਦੀ ਲੱਗੀ ਹੋਈ ਹੈ ਮੈਂ ਤਾਂ ਲਿਖਦਾ ਹਾਂ ਰੂਸਾ ਆਲਮ ਦਾ ਨਵਾਂ ਅਵਤਾਰ ਧਾਰਿਆ ਪੰਜਾਬ ਦੇ ਲੋਕਾਂ ਨੂੰ ਮੁੱਠਣ ਵਾਸਤੇ ਜਿਹੜਾ ਸਾਰਾ ਲੈਣ ਦੇਣ ਜੋ ਕੁਛ ਹੈਗਾ ਇੱਥੇ ਤਾਂ ਜੇ ਕਿਸੇ ਮੰਤਰੀ ਨੇ ਕੋਠੀ ਅਲਾਟ ਕਰਾਉਣੀ ਹੋਵੇ ਤਾਂ ਜਿਹੜਾ ਚੀਫ ਸੈਕਟਰੀ ਹੈ ਉਹ ਕਹਿੰਦਾ ਜੀ ਰਾਘਵ ਚੜੇ ਨਾਲ ਗੱਲ ਕਰੋ ਮੰਤਰੀਆਂ ਦੀ ਗੱਲ ਕਰ ਰਿਹਾ ਤੁਹਾਨੂੰ ਮੈਂ ਵੀ ਕਿਸੇ ਮੰਤਰੀ ਨੇ ਕੋਈ ਕੋਠੀ ਅਲਾਟ ਕਰਾਉਣੀ ਹੈ ਤਾਂ ਉਹ ਮਤਲਬ ਉੱਥੇ ਸੀਐਮ ਭਗਵੰਤ ਮਾਨ ਦਾ ਕੋਈ ਲੇਗਾ ਦੇਗਾ ਨਹੀਂ ਉਹ ਰਾਘਵ ਚੜੇ ਨਾਲ ਗੱਲ ਕਰਨ ਨੂੰ ਕਹਿੰਦੇ ਵੇਣੂ ਪ੍ਰਸ਼ਾਦ ਜੀ ਇਹ ਮਤਲਬ ਮੈਂ ਨਾਮ ਲੈ ਕੇ ਕਹਿੰਦਾ ਮੈਨੂੰ ਕਿਸੇ ਦਾ ਵਹਿਮ ਨਹੀਂ ਹੈਗਾ ਠੀਕ ਹੈ DSP ਸਾਹਿਬ ਤੁਸੀਂ ਵੱਡੇ ਦੋਸ਼ ਲਾ ਰਹੇ ਹੋ ਸੇਖੋ ਸਾਹਿਬ ਲੱਗਦਾ ਨਹੀਂ ਹੈ ਜੀ ਸੱਚ ਹੈ ਦੋਸ਼ ਕਿਉਂ ਹੈਗੇ ਮੈਂ ਸੱਚ ਕਹਿ ਰਿਹਾ ਕੋਈ ਸਬੂਤ ਕੋਈ ਸਬੂਤ ਸਬੂਤ ਮੈਂ ਬੋਲ ਰਿਹਾ ਹੋਰ ਸਬੂਤ ਕੀ ਹੁੰਦੇ ਸੱਚ ਫਸਟ ਵਾਸਤੇ ਸਬੂਤ ਲੋੜ ਹੁੰਦੀ ਹੈ ਆ ਸੂਰਜ ਬਾਹਰ ਨਿਕਲਿਆ ਹੋਇਆ ਲੋੜ ਹੈ ਬਾਹਰ ਵੀ ਆ ਦੱਸਣ ਦੀ ਵੀ ਸੂਰਜ ਹੈਗਾ ਕਿ ਨਹੀਂ ਹੈਗਾ ਇਹ ਕੰਡੈਮ ਕਰਨ ਕਹਿਣੇ ਜੇ ਨਹੀਂ ਹੈਗੀ ਗੱਲ ਤੇ ਸੱਚ ਵਾਸਤੇ ਹਰਪਾਲ ਜੀ ਸੱਚ ਕੋਈ ਸਬੂਤ ਦੀ ਲੋੜ ਨਹੀਂ ਹੁੰਦੀ ਸੱਚ ਦਿਨ ਨੰਗੇ ਚਿੱਟੇ ਦਿਨ ਵਾਂਗੂ ਚੜਦਾ ਠੀਕ ਹੈ ਤੇ ਉਹਨੂੰ ਬੋਲਣ ਵਾਸਤੇ ਹਿੰਮਤ ਦੀ ਲੋੜ ਹੁੰਦੀ ਹੈ ਉਹ ਮੇਰੇ ਕੋਲ ਹੈਗੀ ਜਿੰਨਾ ਚਿਰ ਮੈਂ ਹੈਗਾ ਜਿੰਨਾ ਜ਼ਿਆਦਾ ਜਾਗਦਾ ਉਹਨਾਂ ਚਿਰ ਮੈਂ ਨਹੀਂ ਰੋਕ ਨਹੀਂ ਸਕਦੇ ਡਰ ਲੱਗਦਾ ਸਾਡੇ ਕੋਲ ਤਾਂ ਸਾਡੇ ਉੱਤੇ ਵੀ ਗਾਜ ਗਿਰੀ ਹੈ ਪੰਜਾਬੀ ਲੋਕ ਚੈਨਲ ਦੇ ਉੱਤੇ ਵੀ ਧਮਕੀਆਂ ਆਈਆਂ ਨੇ ਚੈਨਲ ਦੇ ਉੱਤੇ ਵੀ ਬੜਾ ਕੁਛ ਹੁੰਦਾ ਤੁਹਾਨੂੰ ਵੀ ਕਦੇ ਆਉਂਦੀ ਹੈ ਡਰ ਲੱਗਦਾ ਤੁਸੀਂ ਦੇਖ ਰਹੇ ਹੋ ਪੰਜਾਬੀ ਲੋਕ ਚੈਨਲ ਮੈਂ ਹਰਪਾਲ ਸਿੰਘ ਸੁਨਾਮ ਆਪ ਜੀ ਦਾ ਸਵਾਗਤ ਕਰਦਾ ਹਾਂ ਭਗਵੰਤ ਮਾਨ ਸਰਕਾਰ ਵੱਲੋਂ ਨਵੇਂ AG ਲਗਾਏ ਜਾਂਦੇ ਹਨ ਜੀ ਤੇ ਉਹਨਾਂ ਦੀ ਬਾਬਤ ਵਿਵਾਦ ਵੀ ਖੜੇ ਹੋ ਜਾਂਦੇ ਸਭ ਤੋਂ ਪਹਿਲੇ ਜਾਨੀ ਮਾਨੀ ਇੱਕ ਸ਼ਖਸੀਅਤ ਹੈ ਮੀਡੀਆ ਦੇ ਵਿੱਚ
सारे जानते हैं सरदार बलविंदर सिंह जी शेखों, उन्होंने वालों उन्होंने व्यंगनात्मक तरीके दे नाल बधाई भी दी जाती है, तो एक बहुत वड्डी लिस्ट भी जारी की जाती है भी यह जिहड़े कई साहब हैगे आ विनोद कई जी जिहड़े नवें ए जी बन रहे हैं उन्होंने जिहड़े केस लड़ रहे हैं उन्होंने बाबत वह लिस्ट काफ़ी वायरल होंदी है। जो लिस्ट वायरल होंदी है इन्हों के नाम हेठ तो आप फिर इन्हों संपर्क करते हैं ये क्योंकि काफ़ी कुछ जानते हैं उन्होंने बारे, तो सब तो पहले असं इन्हों का स्वागत करते हैं। हाँ जी ਪੰਜਾਬੀ ਲੋਕ ਚੈਨਲ ਵਿੱਚ ਤੁਹਾਡਾ ਸਵਾਗਤ ਹੈ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਹਰਪਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਕਾਫੀ ਦੇਰ ਬਾਅਦ ਤੁਹਾਡੇ ਨਾਲ ਗੱਲਬਾਤ ਹੋ ਰਹੀ ਹੈ ਤੇ ਤੁਹਾਡੇ ਚੈਨਲ ਬਾਰੇ ਵੀ ਮੈਂ ਪਿੱਛੇ ਦੇਖ ਰਿਹਾ ਸੀ, ਕਈ ਮੁਸੀਬਤਾਂ ਵਿੱਚੋਂ ਲੰਘ ਰਿਹਾ ਇੱਥੇ ਵੀ। ਜੇ ਆਪਾਂ ਸਿਆਸੀ ਗਿਰਜਿਆਂ ਦੀ ਗੱਲ ਕਰਦੇ ਹਾਂ ਤਾਂ ਜਿਹੜੀਆਂ ਮੀਡੀਆ ਦੀ ਗਿਰਜਾਂ ਵੀ ਬੜੀਆਂ ਜ਼ਬਰਦਸਤ ਕਾਇਮ ਹੋਈਆਂ ਹੋਈਆਂ, ਤੇ ਮੈਂ ਦੇਖ ਰਿਹਾ ਸੀ ਤੁਹਾਡਾ ਚੈਨਲ ਕੁਛ ਸਟਰਗਲ ਦੇ ਵਿੱਚ ਹੈਗਾ, ਮੈਂ ਕਾਮਨਾ ਕਰਦਾ ਕਿ ਮਤਲਬ ਜੇ ਕੁਛ ਚੰਗਾ ਦੱਸਣ ਵਾਲੇ ਕੁਛ ਲੋਕ ਬਚਦੇ ਆ ਤਾਂ ਉਹ ਜਿਹੜੇ ਹੈਗੇ ਆ ਬਿਲਕੁਲ ਆਪਣੇ ਨਿਰਪੱਖ ਹੋ ਕੇ ਦਾ ਕੰਮ ਕਰਨ ਤੇ ਸਾਡੇ ਵਰਗੇ ਲੋਕਾਂ ਦੀ ਜਿਸ ਤਰ੍ਹਾਂ ਦੀ ਵੀ ਕਦੇ ਕੋਈ ਹੈਲਪ ਦੀ ਜ਼ਰੂਰਤ ਹੋਵੇ ਹਮੇਸ਼ਾ ਅਵੇਲੇਬਲ ਹੈ। ਤੁਹਾਡਾ ਬਹੁਤ ਧੰਨਵਾਦ ਜੀ, ਤੁਸੀਂ ਸ਼ੁਭਕਾਮਨਾਵਾਂ ਦਿੱਤੀਆਂ, ਤੇ ਸਭ ਤੋਂ ਪਹਿਲੇ ਜਿਹੜੇ ਤੁਸੀਂ ਉਹ ਇੱਕ ਲਿਸਟ ਜਾਰੀ ਕਰਦੇ ਹੋ ਵੀ ਵਿਨੋਦ ਕਈ ਜੀ ਜਿਹੜੇ ਨਵੇਂ ਏ ਜੀ ਨਿਯੁਕਤ ਹੋਏ ਹੈ, ਇਹ ਇਹ ਨੌ ਬੰਦਿਆਂ ਦੀ ਤੁਸੀਂ ਜਿਹਦੇ ਵਿੱਚ ਡੇਰੇ ਵਾਲਾ ਜਿਹੜਾ ਸਿਰਸਾ ਸੌਦਾ ਸਾਧ ਉਹ ਹੋ ਗਿਆ, ਡੇਰੇ ਦੇ ਹੋਰ ਕਈ ਕੇਸ ਜਿਹੜੇ ਰਾਜਨੀਤਿਕ ਵਿਵਾਦਿਤ ਜਿਹੜੇ ਕੇਸ ਹੈ ਇਹ ਨਵੇਂ ਏ ਜੀ ਸਾਹਿਬ ਲੜਦੇ ਰਹੇ ਆ, ਉਹਨਾਂ ਦੇ ਨਾਲ ਤੁਸੀਂ ਵਧਾਈ ਦਿੰਦੇ ਦਿੰਦੇ ਹੋਰ ਬੜਾ ਕੁਛ ਕਿਹਾ, ਸਭ ਤੋਂ ਪਹਿਲੇ ਦੱਸੋ ਵੀ ਕਹਿਣਾ ਕੀ ਚਾਹੁੰਦੇ ਹੋ ਤੁਸੀਂ? ਦੇਖੋ ਮੈਂ ਜੋ ਕਹਿਣਾ ਚਾਹੁੰਦਾ ਬੜਾ ਸਪਸ਼ਟ ਹੈਗਾ, ਜਿਹੜਾ ਇਹ ਇਹਨਾਂ ਸਭਾ ਚ ਕੰਮ ਕਰਦੇ ਲੋਕ ਹੈ ਉਹਨਾਂ ਨੂੰ ਤਾਂ ਬੜੀ ਕਲੀਅਰ ਸਮਝ ਆਉਂਦੀ ਹੈ। ਦੇਖੋ ਏ ਜੀ ਲੱਗਣਾ ਸਾਰੇ ਕਹਿੰਦੇ ਆ ਸੀਨੀਅਰ ਮੋਸਟ ਜਿਹੜੇ ਹੁੰਦੇ ਆ, ਜਿਵੇਂ ਕਈ ਸਾਹਿਬ ਨੇ ਜਾਂ ਪਿੱਛੇ ਸਿੱਧੂ ਸਾਹਿਬ ਸੀ ਜਿਹੜੇ ਸੀਨੀਅਰ ਮੋਸਟ ਬੰਦੇ ਆ ਉਹਨਾਂ ਨੂੰ ਏ ਜੀ ਲਾਉਣ ਵਾਸਤੇ ਕੰਸਿਡਰ ਕੀਤਾ ਜਾਂਦਾ, ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ। ਪਰ ਇੱਥੇ ਆ ਕੇ ਤੁਹਾਡਾ ਆਪਣਾ ਮੋਰਲ ਕਰੈਕਟਰ ਕੀ ਹੈਗਾ ਉੱਥੇ ਉਹਦੀ ਬੜੀ ਕੀਮਤ ਹੁੰਦੀ ਹੈ। ਹੁਣ ਮੈਂ ਇਹ ਨਹੀਂ ਕਹਿੰਦਾ ਕਿ ਬੀਂਗੇ ਵਕੀਲ ਜਿਹੜੇ ਇਹਨਾਂ ਨੇ ਉਹ ਕੇਸ ਲੜੇ ਹੈ ਉਹ ਲੜਨੇ ਗਲਤ ਸੀਗੇ, ਉਹ ਪ੍ਰੋਫੈਸ਼ਨ ਹੈ ਇਹਨਾਂ ਦਾ, ਕਿਸੇ ਇਹਨੇ ਹੋਰ ਨੇ ਲੜਨੇ ਸੀਗੇ, ਇਹ ਕਾਬਲ ਨੇ ਇਸ ਕਰਕੇ ਲੜੇ ਗਏ ਸੀਗੇ। ਪਰ ਇਹਨਾਂ ਕੇਸਾਂ 'ਤੇ ਇਹਨਾਂ ਦਾ ਜਿਹੜਾ ਪਰਛਾਵਾਂ ਹੈਗਾ ਉਹ ਬਿਲਕੁਲ ਨਹੀਂ ਉਤਰ ਸਕਦਾ। ਜਿੰਨਾ ਮਰਜ਼ੀ ਆਪਾਂ ਅੱਜ ਕੱਲ੍ਹ ਕੋਈ ਸੀਟ ਚੇਂਜ ਕਰ ਲੈਣ, ਕੋਈ ਸਰਕਾਰ ਦੇ ਵਾਲੇ ਪਾਸੇ ਖੜੇ ਹੋ ਜਾਣ, ਕਿਉਂਕਿ ਭਾਰੀ ਫੀਸਾਂ ਲੈ ਕੇ ਇਹ ਇਹਨਾਂ ਨੇ ਇਹ ਕੇਸ ਲੜੇ ਹੋਏ ਆ, ਉਹਨਾਂ ਦੀ ਓਬਲੀਗੇਸ਼ਨ ਜਿਹੜੀ ਹੈਗੀ ਆ ਉਹ ਇਹਨਾਂ ਦੇ ਸਟਾਫ ਦੇ ਨਾਲ ਕੰਸਰਨ ਜੁੜੀ ਰਹੂਗੀ, ਕਿਉਂਕਿ ਕੇਸ ਇਹ ਖੁਦ ਪਾਸੇ ਹੋ ਜਾਣਗੇ, ਕੇਸ ਤਾਂ ਇਹਨਾਂ ਨੂੰ ਲੜਨੇ ਪੈਣਗੇ, ਇਹਨਾਂ ਦੇ ਸਟਾਫ ਦੇ ਹੋਰ ਬੰਦੇ ਲੜਨਗੇ, ਸਾਰਾ ਅਮਲਾ ਫੈਲਾ ਪੰਜਾਬ ਦਾ ਜਿਹੜਾ ਇਹਨਾਂ ਦੇ ਅੰਡਰ ਆ ਗਿਆ। ਤਾਂ ਸਾਡਾ ਤਾਂ ਮੁਲਕ ਇੰਨਾ ਗੁਲਾਮ ਹੋ ਚੁੱਕਿਆ ਕਿ ਕੋਈ ਨਾ ਕਹੇ ਤਾਂ ਵੀ ਗੁਲਾਮੀ ਕਰਨ ਨੂੰ ਨਹੀਂ ਹਟਦੇ ਅਸੀਂ, ਤੇ ਜੇ ਪਤਾ ਹੋਵੇ ਸਾਨੂੰ ਵੀ ਇੱਥੋਂ ਦੇ ਸਰਕਾਰੀ ਵਕੀਲਾਂ ਨੂੰ, ਡਿਸਟ੍ਰਿਕਟ ਕੋਰਟਾਂ ਦੇ ਸਰਕਾਰੀ ਵਕੀਲਾਂ ਨੂੰ, ਹਾਈ ਕੋਰਟਾਂ ਦੇ ਕੁਛ ਹੋਰ ਜਿਹੜਾ ਵੀ ਇਹਦਾ ਅਮਲਾ ਫੈਲਾ ਕੰਮ ਕਰਦਾ ਹੈ ਉਹਨੂੰ ਇਹ ਪਤਾ ਵੀ ਏ ਜੀ ਸਾਹਿਬ ਦਾ ਇਹ ਕੇਸ ਹੈ ਜਿਹੜੇ ਲੜਦੇ ਰਹੇ, ਤਾਂ ਉਹ ਤਾਂ ਇਹਨਾਂ ਦੇ ਬਿਨਾਂ ਕਹਿਣ ਤੋਂ ਮਦਦ ਕਰਨਗੇ। ਇਸ ਕਰਕੇ ਜਿਹੜਾ ਇਨਡਾਇਰੈਕਟਲੀ ਵੀ ਜਿਹੜਾ ਹੈਗਾ ਉਹ ਜਿਹੜੀ ਵੀ ਬੈਨੀਫਿਟ ਹੁੰਦੇ ਹੁੰਦੇ ਅੱਜ ਕਹਿ ਦੀ ਕਹੀ ਜਾਣ ਇਹ ਭਾਵੇਂ, ਪਰ ਜੇ ਇਹ ਬਿਲਕੁਲ ਐਜ ਏ ਪ੍ਰੋਫੈਸ਼ਨਲ ਦੇਖਦੇ ਤਾਂ ਇਹਨਾਂ ਨੂੰ ਇਹ ਜਵਾਬ ਦੇਣਾ ਚਾਹੀਦਾ ਸੀ, ਇਹ ਕਹਿਣਾ ਚਾਹੀਦਾ ਸੀ, ਕਿਉਂਕਿ ਮੈਂ ਇਸ ਤਰ੍ਹਾਂ ਦੇ ਵੀ ਜਿਹੜੇ ਵਿਵਾਦਿਤ ਕੇਸ ਹੈ, ਸੋਰੀ ਜਿਹਨਾਂ 'ਚ ਵਿਵਾਦ ਬਹੁਤ ਜ਼ਿਆਦਾ ਪੈਦਾ ਹੋਏ ਆ, ਉਹ ਕੇਸ ਜਿਹੜੇ ਹੈਗੇ ਮੈਂ ਲੜਦਾ ਰਿਹਾ, ਤਾਂ ਇਹ ਸੀਟ ਜਿਹੜੀ ਹੈਗੀ ਉਹਦੇ ਵਾਸਤੇ ਸ਼ਾਇਦ ਮੈਂ ਇਹਦੇ ਨਾਲ ਨਿਆਂ ਨਹੀਂ ਕਰ ਪਾਊਂਗਾ। ਪਰ ਗੱਲ ਇਹ ਹੈ ਵੀ ਸੀਟ ਨੂੰ ਕੌਣ ਛੱਡਦਾ, ਤੇ ਇਸ ਨਾਲੋਂ ਤਾਂ ਫਿਰ ਅਨਮੋਲ ਸਿੱਧੂ ਜਿਹੜੇ ਪਹਿਲਾਂ ਬੈਠੇ ਸੀ, ਮੇਰਾ ਖਿਆਲ ਆ ਉਹਨਾਂ ਦੇ ਇਹੋ ਜਿਹੇ ਇਹਨਾਂ ਦੇ ਇਹੋ ਜਿਹੇ ਕੇਸਾਂ ਦੇ ਜਿਹੜੇ ਉਹਨਾਂ ਦੇ ਨਹੀਂ ਸੀਗੇ। ਦੂਸਰੀ ਗੱਲ ਮੈਂ ਕਹਿੰਦਾ ਸੀਗਾ ਕਿ ਹਾਂ ਵੀ ਕੰਸਿਡਰ ਕਰਨਾ ਚਾਹੀਦਾ ਪਹਿਲਾਂ ਕਿ ਹੋਰ ਵਕੀਲ ਜਿਹੜੇ ਹੈਗੇ, ਇਹਦੇ 'ਚ ਤਾਂ ਕੋਈ ਸ਼ੱਕ ਨਹੀਂ ਹੈ ਕਿ ਬਹੁਤ ਘਾਟ ਹੋ ਗਈ ਹੈ, ਕਿਉਂਕਿ ਜੇ ਜੁਡੀਸ਼ਰੀ ਲਾ ਲਈਏ, ਆਪਣੇ ਬਿਊਰੋਕਰੇਸੀ ਲਾ ਲਈਏ, ਹੋਰ ਸਿਸਟਮ ਲਾ ਲਈਏ, ਪੁਲਿਸ ਡਿਪਾਰਟਮੈਂਟ ਲਾ ਲਈਏ, ਪੋਲੀਟੀਸ਼ੀਅਨ ਲਾ ਲਈਏ, ਸਾਡੇ ਹੱਦ ਦਰਜੇ ਦੀ ਗਿਰਾਵਟ ਆ ਚੁੱਕੀ ਹੈ, ਅਤੇ ਚੰਗੇ ਬੰਦੇ ਜਿਹੜੇ ਲੱਭਣੇ ਆ ਉਹ ਤਾਂ ਸਾਡੇ ਜਿਹੜੇ ਚੰਗੇ ਬੰਦਿਆਂ ਦੀ ਇੱਕ ਮੰਚ ਹੈ ਜਿਹਨੂੰ ਆਪਾਂ ਸਾਹਿਤਕਾਰ ਕਹਿੰਦੇ ਹਾਂ, ਲੇਖਕ ਕਹਿੰਦੇ ਹਾਂ, ਉੱਥੋਂ ਵੀ ਲੱਭਣੇ ਔਖੇ ਹੋਏ ਹੋਏ, ਇੱਥੋਂ ਕਿੱਥੋਂ ਲੱਭ ਲਾਂਗੇ ਅਸੀਂ? ਇਸ ਕਰਕੇ ਪ੍ਰੋਬਲਮ ਹੈਗੀ ਚੰਗੇ ਬੰਦਿਆਂ ਨੂੰ ਲੱਭਣ ਦੀ, ਪਰ ਫਿਰ ਵੀ ਉਹ ਇਹ ਨਹੀਂ ਹੈ ਕਿ ਬੀ ਨਾਸ ਹੋਇਆ ਹੋਇਆ। ਮੈਂ ਨਾਮ ਲਿਆ ਸੀ ਕੱਲ੍ਹ ਵੀ ਕਿਸੇ ਗੱਲਬਾਤ ਵਿੱਚ, ਸਰਦਾਰ ਰਾਜਵਿੰਦਰ ਸਿੰਘ ਬੈਂਸ ਨੇ, ਜਿਹੜੇ ਕਿ ਜਸਟਿਸ ਅਜੀਤ ਸਿੰਘ ਬੈਂਸ ਦੇ ਬੇਟੇ ਆ, ਬੜੇ ਸਾਫ਼ ਸੁਥਰੇ ਕਿਰਦਾਰ ਵਾਲੇ ਹੈਗੇ ਆ, ਕਰਨ ਹਿੰਮਤ ਲਾ ਕੇ ਵੇਖਣ, ਉਹਨਾਂ ਨੂੰ ਏ ਜੀ ਦੱਸਣਗੇ ਉਹ ਵੀ ਨਾਲੇ ਵੀ ਕਿੱਥੇ ਕੀ ਭਾਅ ਵਿਕਦੀ ਹੈ, ਜਿਹੜੇ ਚੋਰ ਜਿਹੜੇ ਚੋਰ ਚੱਕੇ ਹੁਣ ਤੱਕ ਕਾਬੂ ਨਹੀਂ ਆ ਰਹੇ, ਜਿਹਨਾਂ ਨੂੰ ਫੜਿਆ ਨਹੀਂ ਜਾ ਰਿਹਾ, ਜਿਹਨਾਂ ਨੂੰ ਟਾਈਮ ਮੰਗਿਆ ਜਾ ਰਿਹਾ, ਜਿਵੇਂ ਬਰਗਾੜੀ 'ਚ ਜਾ ਕੇ ਕੱਲ੍ਹ ਫਿਰ ਬੈਠੀ ਸੀ ਸਰਕਾਰ 6 ਮਹੀਨੇ ਦਾ ਟਾਈਮ ਮੰਗ ਰਹੀ ਸੀ, ਉਹ ਸ਼ਰਮ ਨਹੀਂ ਹੈਗੀ ਇਹਨਾਂ ਨੂੰ ਕਿਸੇ ਪਾਸੇ ਵੀ, ਕੋਈ ਘੱਟੋ ਘੱਟ ਅੱਜ ਤੁਸੀਂ ਸਰਕਾਰ ਦੇ ਵਿੱਚ ਆ ਗਏ ਹੋ ਤੇ ਕੁਛ ਨਾ ਕੁਛ ਤਾਂ ਵਾਪਸ ਮੋੜ ਦਿਓ, ਤੁਸੀਂ ਤਾਂ 4 ਮਹੀਨਿਆਂ ਵਿੱਚ ਇਹ ਝਾੜੂ ਆਪਣੇ 'ਤੇ ਫੇਰ ਲਿਆ, ਸਫਾਈ ਤਾਂ ਕਰਨੀ ਸੀ ਪੰਜਾਬ ਦੀ, ਇਹਨਾਂ ਨੇ ਤਾਂ ਆਪਣੀ ਆਪ ਦੀ ਸਫਾਈ ਕਰ ਲਈ, ਲੋਕਾਂ ਨੇ ਇਹਨਾਂ ਨੂੰ ਸੁਣਿਆ ਵੀ ਦਿੱਤਾ 3 ਮਹੀਨੇ ਬਾਅਦ ਸੰਗਰੂਰ ਦੇ ਇਲੈਕਸ਼ਨ ਦੇ ਵਿੱਚ ਵੀ ਅਸੀਂ ਤੁਹਾਨੂੰ ਸਾਫ਼ ਕਰ ਦਿੱਤਾ, ਬਿਲਕੁਲ ਬੇਸ਼ਰਮੀ ਨਾਲ ਜਿਹੜੀ ਸਰਕਾਰ ਕੰਮ ਕਰ ਰਹੀ ਹੈ, ਕਰਪਸ਼ਨ ਤੇ ਰੱਜ ਕੇ ਕਰ ਰਹੀ ਹੈ, ਪੈਸੇ ਦਾ ਲੈਣ ਦੇਣ ਸ਼ਰੇਆਮ ਹੋ ਰਿਹਾ, ਹਰ ਚੀਜ਼ ਇਹਨਾਂ ਨੇ ਪੈਸੇ ਨਾਲ ਤੋਲ ਕੇ ਵੇਖੀ ਹੋਈ ਹੈ, ਉਹ ਪੰਜਾਬ ਦੀ ਹਾਲਤ ਜਿਹੜੀ ਹੈਗੀ ਹੈ ਜਿਹੜੀ ਸੀ ਇੱਥੋਂ ਸਿੱਧ ਹੋ ਜਾਂਦਾ ਹੁੰਦਾ ਕਿ ਜਿਹੜੀਆਂ ਪ੍ਰੈਜ਼ੀਡੈਂਟ ਪਾਰਟੀਆਂ ਦੂਜਿਆਂ ਨੂੰ ਚੰਗਾ ਸਾਬਤ ਕਰ ਦਿੰਦੀਆਂ। ਮੈਨੂੰ ਇਸ ਗੱਲ ਦਾ ਬਹੁਤ ਵੱਡਾ ਡਰ ਹੈ
ਕਿ ਇੰਨੇ ਆਉਣ ਵਾਲੇ 4-6 ਮਹੀਨਿਆਂ ਦੇ ਵਿੱਚ ਅਕਾਲੀਆਂ ਦੇ ਕਾਂਗਰਸੀਆਂ ਨੂੰ ਚੰਗਾ ਸਾਬਤ ਕਰਨ ਵਾਲੇ ਪਾਸੇ ਤੁਰੇ ਹੋਏ ਆ, ਜੋ ਕਿ ਪੰਜਾਬ ਵਾਸਤੇ ਬਹੁਤ ਵੱਡੀ ਬਦਕਿਸਮਤੀ ਹੋਊਗੀ। ਉਹ ਲੋਕ ਜਿਹੜੇ ਹੈਗੇ ਉਹ ਡਿੱਗੇ ਹੋਏ ਆ, ਮਰੇ ਹੋਏ ਆ, ਅੱਜ ਜੇ ਇਹ ਵੀ ਮਰ ਗਏ ਆ ਤਾਂ ਫਿਰ ਉਹਨਾਂ ਨੇ ਉੱਠਣ ਵਾਸਤੇ ਇੱਕ ਵਾਰੀ ਜਗ੍ਹਾ ਫਿਰ ਤਿਆਰ ਹੋ ਰਹੀ ਹੈ। ਤਾਂ ਪੰਜਾਬ ਵਾਸਤੇ ਇੱਕ ਬਹੁਤ ਵੱਡੀ ਬਦਕਿਸਮਤੀ ਹੋਊਗੀ ਜੇ ਆਉਣ ਵਾਲੇ ਸਮੇਂ ਵਿੱਚ ਕੋਈ ਨਵਾਂ ਫਰੰਟ ਖੜਾ ਹੋ ਕੇ ਇਸ ਖਲਾਅ ਨੂੰ ਪੂਰਾ ਨਾ ਕਰ ਸਕਿਆ, ਤੇ ਨਹੀਂ ਤਾਂ ਫਿਰ ਜਿਹੜਾ ਕਹਿੰਦੇ ਜਿਹੜੀਆਂ ਪੁਰਾਣੀਆਂ ਗਿਰਜਾਂ ਹੈਗੀਆਂ ਉਹਨਾਂ ਨੇ ਸਾਹ ਲੈਂਦੇ ਹੋ ਜਾਣਾ, ਤੇ ਇਹ ਜਿਹੜੇ ਆਪ ਵਾਲੇ ਪੂਰੀ ਮਦਦ ਕਰ ਰਹੇ ਆ। ਗੱਲ ਤੁਸੀਂ ਏ ਜੀ ਦੀ ਕੀਤੀ ਸੀ, ਗੱਲ ਥੋੜੀ ਜਿਹੀ ਪਾਸੇ ਚਲੀ ਗਈ, ਤੋ ਮੇਰਾ ਕਹਿਣ ਦਾ ਮਤਲਬ ਹੈਗਾ ਕਿ ਇਹਦੇ ਵਿੱਚ ਵੀ ਜਿਹੜੀ ਚੋਣ ਹੈਗੀ ਹੈ ਅੱਛੇ ਤਰੀਕੇ ਨਾਲ ਕੀਤੀ ਜਾ ਸਕਦੀ, ਪਰ ਕਰਨੀ ਕੀ ਨੇ, ਪੋਲੀਟੀਕਲ ਵਿਲ ਕਿਹਦੀ ਹੈਗੀ ਹੈ। ਜਿੰਨਾ ਚਿਰ ਪੋਲੀਟੀਕਲ ਵਿਲ ਨਹੀਂ ਕਿਸੇ ਦੀ ਠੀਕ ਹੋਊਗੀ ਇਹਨਾਂ ਸੀਟਾਂ ਦੇ ਬੈਠਿਆਂ ਦੀ, ਉਹਨਾਂ ਚਿਰ ਜਿਹੜਾ ਇਹ ਸਿਸਟਮ ਹੈ ਬਿਲਕੁਲ ਇਹਨੂੰ ਆਪਾਂ ਸੁਧਾਰ ਵਾਲੇ ਪਾਸੇ ਸੋਚ ਵੀ ਨਹੀਂ ਸਕਦੇ। ਸੇਖੋ ਸਾਹਿਬ, ਜਿਹੜੀ ਤੁਸੀਂ ਪੋਸਟ ਸ਼ੇਅਰ ਕਰਦੇ ਹੋ ਉਹਦੇ ਵੀ ਤੁਸੀਂ ਵਧਾਈ ਦਿੰਦੇ ਹੋ ਤੇ ਨਾਲ ਲਿਖਦੇ ਹੋ 15,000 ਕਰੋੜ ਰੁਪਇਆ ਕੰਮ ਕਰ ਗਿਆ, ਤੇ ਰਾਘਵ ਚੱਡੇ ਦਾ ਨਾਮ ਵੀ ਲੈਂਦੇ ਹੋ, ਖੁੱਲ ਕੇ ਦੱਸੋਗੇ ਕਹਿਣਾ ਕੀ ਚਾਹੁੰਦੇ ਸੀ? ਜੋ ਸਫਾ ਦੇ ਵਿੱਚ ਲੋਕਾਂ ਦੇ ਵਿੱਚ ਗੱਲ ਹੈ ਉਹੀ ਗੱਲ ਕਰਦਾ, ਜੇ ਲੋਕਾਂ ਦੀ ਹਿੰਮਤ ਨਹੀਂ ਹੈਗੀ ਗੱਲ ਕਰਨੀ, ਮੈਂ ਕਰ ਦਿੰਦਾ ਵਿਅੰਗ ਥੋੜਾ। ਇਹ ਤਾਂ ਜੁੱਤੀਆਂ, ਜੇ ਮਤਲਬ ਜੇ ਕੋਈ ਇਹਨਾਂ ਉੱਤੇ ਅਕਲ ਕਰਨੀ ਹੋਵੇ, ਇਹਨਾਂ ਨੇ ਜੋ ਮੈਂ ਲਿਖਿਆ ਹੋਇਆ ਵਧਾਈਆਂ ਕਰੀਆਂ ਹੈਗੀਆਂ, ਇਹ ਤਾਂ ਜੁੱਤੀਆਂ ਮਾਰੀਆਂ ਹੋਈਆਂ, ਜੇ ਥੋੜੀ ਬਹੁਤ ਵੀ ਜ਼ਮੀਰ ਜਾਗਦੀ ਹੋਵੇ ਕਿਸੇ ਦੀ ਤਾਂ। ਇਹ ਜਿਹੜੀ ਗੱਲ ਚੱਲਦੀ ਹੈ, ਜਿਹੜੀ ਕੋਈ ਗੱਲ ਕਰਨ ਦੀ ਹਿੰਮਤ ਨਹੀਂ ਕਰਦਾ, ਮੇਰੇ 'ਚ ਹੋਰ ਕੀ ਫਰਕ ਹੈਗਾ? ਇੱਕ ਆਮ ਮੀਡੀਆ ਤੁਹਾਡਾ ਜਾਂ ਕੋਈ ਹੋਰ ਲੋਕ ਜਿਹੜੇ ਆਪਣੇ ਆਪ ਨੂੰ ਖੁਆਤੀ ਕਰ, ਸਭ ਨੂੰ ਪਤਾ ਇਹਨਾਂ ਗੱਲਾਂ ਦਾ, ਤਾਂ ਹਿੰਮਤ ਨਹੀਂ ਗਈ ਹੈਗੀ ਕਿਸੇ ਨੂੰ ਕੋਈ ਬਾਹਰ ਗੱਲ ਕਰਨ ਦੀ। ਇਸ ਕਰਕੇ ਵੀ ਇਹ ਇਨਫੋਰਮੇਸ਼ਨ ਜਦੋਂ ਮੈਂ ਸ਼ੇਅਰ ਕਰਦਾ ਲੋਕਾਂ ਨੂੰ ਠੀਕ ਵੀ ਲੱਗਦੀ ਹੈ, ਕਿਉਂਕਿ ਹੋਰ ਕੋਈ ਗੱਲ ਕਰ ਨਹੀਂ ਰਿਹਾ। ਮੈਂ ਕੋਈ ਵਿਲੱਖਣ ਗੱਲ ਨਹੀਂ ਕਰ ਰਿਹਾ, ਮੈਂ ਸਿਰਫ ਸੱਚੀ ਗੱਲ ਕਰ ਰਿਹਾ। ਮੈਂ ਕੋਈ ਇਹ ਨਹੀਂ ਹੈਗਾ ਕਿ ਮੇਰੀ ਕੋਈ ਟ੍ਰੇਨਿੰਗ ਵੱਖਰੀ ਹੈ ਜਾਂ ਮੇਰੇ ਕੋਲ, ਲੋਕ ਹੀ ਮੇਰੇ ਕੋਲ ਉਹ ਮਟੀਰੀਅਲ ਉਪਲਬਧ ਕਰਾ ਦਿੰਦੇ ਆ ਜਿਹੜਾ ਕਿ ਉਹ ਆਪ ਤਾਂ ਕਰ ਨਹੀਂ ਸਕਦੇ, ਇੰਨੀ ਹਿੰਮਤ ਨਹੀਂ ਹੈਗੀ, ਮੇਰੇ ਕੋਲ ਭੇਜ ਦਿੰਦੇ ਆ, ਮੈਂ ਵੇਖਦਾ ਠੀਕ ਹੈ ਤੇ ਮੈਂ ਪਾ ਦਿੰਦਾ। ਹਾਂ, ਇਸ ਕਰਕੇ ਜਿਹੜਾ ਹੈਗਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਤਰ੍ਹਾਂ ਦਾ ਜਿਹੜਾ ਸੁਧਾਰ ਹੈ ਉਹਦੀ ਉਮੀਦ ਨਹੀਂ ਰੱਖੀ ਜਾ ਸਕਦੀ, ਕਿਉਂਕਿ ਸਾਡਾ ਜਿਹੜੇ ਬੰਦੇ ਨੇ ਗੱਲ ਕਰਨੀ ਹੈ, ਬੋਲਣਾ ਜਾਂ ਕੁਛ ਆਵਾਜ਼ ਬਣਨਾ ਲੋਕਾਂ ਦੀ, ਉਹ ਲੋਕ ਤਾਂ ਸਾਰੇ ਦੇ ਸਾਰੇ ਚੁੱਪ ਕਰਕੇ ਬੈਠੇ ਆ। ਤੁਹਾਨੂੰ ਮੈਂ ਹੁਣੇ ਦੱਸਿਆ ਸੀ ਕਿ ਸਾਡਾ ਜਿਹੜਾ ਲੇਖਕ ਹੈ, ਜਿਹੜਾ ਮਤਲਬ ਸਾਹਿਤਕਾਰ ਹੈ, ਜਿਹਦਾ ਫਰਜ਼ ਬਣਦਾ। ਮੈਂ ਕੱਲ੍ਹ ਪਰਸੋਂ ਇੱਕ ਪੋਸਟ ਸ਼ੇਅਰ ਕੀਤੀ ਸੀ ਭਗਤ ਸਿੰਘ ਦੇ, ਜਦੋਂ ਉਹ ਆਪਣੇ ਇਹਨਾਂ ਨੂੰ ਪੰਜਾਬ ਮਾਤਾ ਦਾ ਦਿੱਤਾ ਸੀ ਪੁਰਸਕਾਰ 1973 ਵਿੱਚ, ਉਦੋਂ ਸੰਤ ਰਾਮ ਉਦਾਸੀ ਵਰਗਿਆਂ ਨੇ ਚੀਕਾਂ ਮਾਰ ਮਾਰ ਗਾਇਆ ਸੀ ਸੈਂਕੜੇ ਵਾਰ ਸਟੇਜਾਂ ਤੇ ਖੜ ਕੇ ਵੀ ਮਾਤਾ ਜੀ ਇਹ ਪੁਰਸਕਾਰ ਨਾ ਲਓ, ਇਹ ਤੁਹਾਡੇ ਨਾਲ ਸਾਜਿਸ਼ ਹੋ ਰਹੀ ਹੈ। ਠੀਕ ਹੈ, ਉਹ ਮੈਂ ਸ਼ੇਅਰ ਕੀਤੀ ਸੀ ਪੋਸਟ। ਅੱਜ ਤਾਂ ਉਹ ਹੈ ਹੀ ਕੁਛ ਨਹੀਂ, ਅੱਜ ਤਾਂ ਜਿਹੜੇ ਹੈਗੇ ਸਾਡੇ ਵਕਾਊ ਹੈਗੇ ਆ, ਸੁਰਜੀਤ ਪਾਤਰ ਹੋਰੀ, ਗੁਰਭਜਨ ਗਿੱਲ ਹੋਰੀ, ਨਰਿੰਦਰ ਘਗਿਆਣਗੜੀ ਹੋਰੀ, ਇਹ ਤਿੰਨ ਨਾਮ ਮੇਰੇ ਨਾਮ ਕੰਠ ਹੋਏ ਕਰਕੇ ਹੈ। ਅਦਰਵਾਈਜ਼ ਜਿਨ੍ਹਾਂ ਦੇ ਨਾਮ ਬਾਕੀ ਮੈਂ ਨਹੀਂ ਲੈ ਰਿਹਾ, ਸਾਰੇ ਹੀ ਉਹ। ਜੋ ਸਾਹਿਤ ਸਿਸਟਮ ਦੇ ਵਿੱਚ ਇੱਕ ਬੰਦਾ ਵੀ ਅੱਜ ਦੀ ਡੇਟ ਵਿੱਚ ਇਹੋ ਜਿਹਾ ਨਹੀਂ ਬਚਿਆ ਹੋਇਆ ਜਿਹਦੇ ਨਾਂ ਲੈ ਕੇ ਕਹਿ ਸਕੀਏ ਵੀ ਆਹ ਬੰਦੇ ਦੀ ਆਵਾਜ਼ ਸੁਣ ਲਓ ਠੀਕ ਬੋਲ ਰਿਹਾ, ਤੇ ਉਦੋਂ ਤਾਂ ਲੋਕ ਜਿਉਂਦੇ ਸੀਗੇ, ਉਦੋਂ ਵੀ ਇਹ ਧੋਖੇ ਹੁੰਦੇ ਰਹੇ ਆ। ਹੁਣ ਕਿਉਂਕਿ ਸਾਡੇ ਕੋਲ ਸੋਸ਼ਲ ਮੀਡੀਆ ਹੈ, ਸੋਸ਼ਲ ਮੀਡੀਆ ਕਰਕੇ ਅਸੀਂ ਮਤਲਬ ਜਿਹੜੀ ਹੈਗੀ ਹੈ ਜਾਗਰਤੀ ਲੋਕਾਂ ਵਿੱਚ ਵੱਧ ਜਾ ਰਹੀ ਹੈ, ਉਦੋਂ ਇਹ ਚੀਜ਼ਾਂ ਹੈ ਨਹੀਂ ਸੀਗੀਆਂ। ਉੱਥੋਂ ਬੜਾ ਹੀ ਨਿਗਾਰ ਵੱਲ ਗਿਆ ਹੋਇਆ ਸੂਬਾ ਇਹਨਾਂ ਪੋਲੀਟੀਕਲ ਪਾਰਟੀਆਂ ਦੇ ਬਿਲਕੁਲ ਕੋਲਾਬਰੇਸ਼ਨ ਦੇ ਨਾਲ। ਅੱਜ ਆਪਾਂ ਕਹਿੰਦੇ ਹਾਂ, ਹੁਣ ਅਸੀਂ ਕਹਿੰਦੇ ਕਾਂਗਰਸ ਅਕਾਲੀ ਇਕੱਠੇ ਹੈ, ਇਹ ਤਾਂ ਉਦੋਂ 73 ਵਿੱਚ ਵੀ ਇਕੱਠੇ ਸੀ, ਉੱਥੇ ਵੀ ਪ੍ਰਕਾਸ਼ ਸਿੰਘ ਬਾਦਲ ਬੈਠਾ, ਉੱਥੇ ਵੀ ਉਹ ਰੀਪ੍ਰਜੈਂਟ ਕਰ ਰਿਹਾ ਕਿਸੇ ਜਮਾਤ ਨੂੰ। ਇਸ ਲਈ ਇਹ ਤਾਂ ਹਮੇਸ਼ਾ ਤੋਂ ਇਕੱਠੇ ਸੀਗੇ। ਇਹਨਾਂ ਦੇ ਪ੍ਰੋਬਲਮ ਉਦੋਂ ਆਈ ਹੈ ਜਦੋਂ ਇਹਨਾਂ ਨੇ ਬਿਲਕੁਲ ਲੁੱਟਦੇ ਹੀ ਜਦੋਂ ਉਹਨਾਂ ਨੇ ਹੱਥ ਬੰਨ ਲਿਆ ਵੀ ਹੋਰ ਕੁਛ ਕਰਨਾ ਹੀ ਨਹੀਂ। ਅੱਗੇ ਇਹ ਸੀਗਾ ਕਿ ਆਪਣੇ ਵਰਕਰ ਨੂੰ, ਆਪਣੇ ਲੋਕਾਂ ਨੂੰ ਕੁਛ ਦਿੰਦੇ ਸੀ, ਇਹ ਲੋਕ ਉਹਨੇ ਨਾਲ ਆਪਣਾ ਕੰਮ ਚਲੇ ਜਾਂਦਾ ਸੀ। ਹੁਣ ਇਹਨਾਂ ਨੇ ਪਿਛਲੇ 5-10 ਸਾਲਾਂ ਤੋਂ ਸਿੱਧਾ ਬਿਜ਼ਨਸ ਸ਼ੁਰੂ ਕਰ ਲਿਆ, ਸਿੱਧੇ ਦਾ ਸਿੱਧਾ ਇੱਕ ਵਪਾਰ ਹੈ ਵੀ ਇਨਵੈਸਟਮੈਂਟ ਕਰੋ ਤੇ ਕਮਾਈ ਕਰੋ। ਸਿਆਸਤ ਨਾਮ ਦੀ ਚੀਜ਼ ਖਤਮ ਹੋ ਗਈ ਹੈ ਤੇ ਫਿਰ ਨਾਲ ਇਹ ਵੀ ਖਤਮ ਹੋ ਗਏ। ਜੇ ਆਪਾਂ ਉਸ ਗੱਡੀ 'ਚ ਚੜਾਂਗੇ ਜਿਹਦੇ ਉੱਪਰ ਲਿਖਿਆ ਕੁਛ ਹੋਰ ਹੈ ਤੇ ਕੰਮ ਹੋਰ ਕਰਾਂਗੇ, ਪਰ ਉਸ ਬੱਸ ਦੇ ਵਿੱਚ ਜਾਂ ਟ੍ਰੇਨ ਵਿੱਚ ਯਾਤਰੀਆਂ ਦਾ ਜਿਹੜਾ ਚੜ੍ਹਨਾ ਔਖਾ ਹੋ ਜਾਣਾ। ਸੋ ਇਹਨਾਂ ਨੇ ਉਹ ਜਿਹੜੀ ਮਤਲਬ ਜੋ ਵੀ ਇਹਨਾਂ ਦੀ ਜਿਹੜੀ ਦੀ ਸਵਾਰੀ ਕੀਤੀ ਹੈ ਉਹ ਤੋਂ ਬਿਲਕੁਲ ਦੂਜੇ ਪਾਸੇ ਇਹਨਾਂ ਦਾ ਜਿਹੜਾ ਕਿਰਾਰ ਤੇ ਲੱਗ ਗਿਆ। ਉਹਦੇ ਕਰਕੇ ਦੇਖੋ ਹੋਇਆ ਕੀ ਹੈ, ਪ੍ਰਕਾਸ਼ ਸਿੰਘ ਬਾਦਲ ਹਾਰ ਗਿਆ, ਸੁਖਬੀਰ ਸਿੰਘ ਬਾਦਲ ਹਾਰ ਗਿਆ, ਕੈਪਟਨ ਅਮਰਿੰਦਰ ਸਿੰਘ ਹਾਰ ਗਿਆ, ਨਵਜੋਤ ਸਿੰਘ ਸਿੱਧੂ ਹਾਰ ਗਿਆ, ਬਜੀਠੀਆ ਨਾਮ ਤਾਂ ਲੋਕ ਬਚਾ ਹੋਵੇ ਜਿਹੜਾ। ਇਸ ਕਰਕੇ ਫਿਰ ਵੀ ਜਿਹੜੇ ਆ ਥੋੜੇ ਬਹੁਤ ਸਾਹ ਲੈਂਦੀ ਕਾਂਗਰਸ 18 ਬੰਦੇ ਜਿਤਾਏ ਸੀ। ਮੈਂ ਤਾਂ ਉਸ ਗੱਲ ਦੀ ਵੀ ਲੋਕਾਂ ਨੂੰ ਸਗੋਂ ਵਧਾਈ ਦੇ ਨਾਲ ਨਾਲ ਇਹ ਵੀ ਕਿਹਾ ਸੀ ਵੀ ਜਿਹੜੇ ਲੋਕਾਂ ਨੇ ਇਹ ਬੰਦੇ ਜਿਤਾ ਕੇ ਭੇਜੇ ਆ ਦੁਬਾਰਾ ਕੰਸਲਟ ਕਰਨ, ਸਾਨੂੰ ਤਾਂ 117 ਦੇ 17 ਦਾ ਮੈਂਡੇਟ ਇਹੋ ਜਿਹਾ ਚਾਹੀਦਾ ਸੀਗਾ ਕਿ ਮਤਲਬ ਵੇਖਣ ਵੀ ਆ ਜਿਹੜੇ ਲੋਕ ਜਾਗੇ ਹੋਏ ਆ, ਪਹਿਲਾਂ ਵਾਲੀ ਗੱਲਾਂ ਹੁਣ ਨਹੀਂ ਹੈਗੀ। ਵਿਰੋਧੀ ਧਿਰ ਚੁੱਪ ਹੈ ਜੀ, ਜਿਹੜੇ 92 MLA ਸਮੇਤ ਮੁੱਖ ਮੰਤਰੀ ਸਾਹਿਬ ਚੁਣੇ ਸੀ, ਸਾਰੇ ਮਸਲਿਆਂ ਦੇ ਉੱਤੇ ਚੁੱਪ ਰਹਿੰਦੇ ਆ, ਉਹਨਾਂ ਦੀ ਚੁੱਪ ਦਾ ਕਾਰਨ ਕੀ ਹੈ ਜੀ? ਕਿਸੇ ਮਸਲੇ ਦੇ ਉੱਤੇ ਬੋਲਦੇ ਨੇ? ਹਰਪਾਲ ਸਿੰਘ ਦੀ ਵਿਰੋਧੀ ਧਿਰ ਤਾਂ ਹੈ ਹੀ ਨਹੀਂ, ਸਾਡੀ ਵਿਰੋਧੀ ਧਿਰ ਹੈਗੀ ਹੁਣ ਸਾਡੇ 92 MLA, ਇੱਕ ਪਾਸੇ ਸਾਡੀ ਸਟੇਟ ਹੈ, ਇੱਕ ਪਾਸੇ 92 MLA, ਆ ਆਇਆ ਹੁਣ ਇਸ ਟਾਈਮ ਵਿਰੋਧੀ ਧਿਰ, ਭਾਵੇਂ ਤਾਂ ਲੋਕਾਂ ਨੂੰ ਸਮਝ ਲਓ ਵੀ ਵਿਰੋਧੀ ਧਿਰ ਵਿੱਚ ਨੇ, ਭਾਵੇਂ ਸਰਕਾਰ ਨੂੰ ਸਮਝ ਲਓ, ਕਿਉਂਕਿ ਲੋਕਾਂ ਦੀਆਂ ਗੱਲਾਂ, ਲੋਕਾਂ ਨੂੰ ਜੋ ਵਾਅਦੇ ਕਰਕੇ ਆਏ ਉਹ ਪੂਰੇ ਨਹੀਂ ਹੋਏ, ਤੇ ਇਹ ਬੰਦੇ ਬੈਠੇ 92 ਅਕਾਲੀ ਕਾਂਗਰਸ
ਜੇ ਮੂਸੇ ਵਾਲਾ ਮਰਿਆ ਉਹਦੇ ਮਗਰ ਕਰੋੜਾਂ ਸਮਰਥਕ ਹੈ, ਮੈਨੂੰ ਵੀ ਦੁੱਖ ਉਸ ਬੱਚੇ ਦੇ ਮਰਨ ਦਾ, ਨੌਜਵਾਨ ਦੇ ਮਰਨ ਦਾ। ਪਰ ਗੱਲ ਇਹ ਤੇ ਵੀ ਉਹ ਨੌਜਵਾਨਾਂ ਦੇ ਮਤਲਬ ਉਹਦੇ ਵਿੱਚ ਸ਼ਿਕਾਰ ਖੜ ਕੇ ਫਿਰ ਹੋਰ ਨੌਜਵਾਨ ਮਾਰ ਕੇ ਹੋਰ ਕਿਸੇ ਦੇ ਮਾਪਿਆਂ ਨੂੰ ਵੀ ਇਵੇਂ ਕੋਲ ਪਾਇਆ ਜਾਵੇ, ਉਹਦਾ ਹੱਲ ਕੋਈ ਹੋਰ ਨਹੀਂ ਕੱਢਿਆ ਜਾ ਸਕਦਾ ਸੀ, ਉਹਨਾਂ ਨੂੰ ਡਾਇਲੋਗ ਤੇ ਨਹੀਂ ਲਿਆਂਦਾ ਜਾ ਸਕਦਾ। ਅੱਜ ਅਮਨ ਅਰੋੜੇ ਦੀ ਲੱਗੀ ਹੋਈ ਹੈ ਜਿਹੜੀ ਮੰਤਰੀ ਇਹਨਾਂ ਨੇ ਬਣਾਇਆ ਦੂਜੇ ਨੰਬਰ ਦਾ, ਉਹ ਕਹਿੰਦਾ ਜੀ ਆਓ ਨਹੀਂ ਤਾਂ ਇਵੇਂ ਹੀ ਕਰਾਂਗੇ। ਠੀਕ ਹੈ, ਇੱਕੋ ਤਰੀਕਾ ਉਹ ਧਮਕੀ ਨਹੀਂ ਤਾਂ ਲੱਗਦਾ ਜੀ, ਉਹ ਧਮਕੀ ਲੈਂਦੀ ਸੀ ਵੀ ਗੁੰਡਾਗਰਦੀ ਹੋ ਗਈ ਤੁਸੀਂ ਧਮਕੀ ਦੇ ਰਹੇ ਹੋ ਸਰਕਾਰ 'ਚ ਬੈਠ ਕੇ, ਪੁਲਿਸ ਤੁਹਾਡੇ ਕੋਲੇ ਹੈ, ਪਾਵਰ ਤੁਹਾਡੇ ਕੋਲੇ ਹੈ, ਤੁਸੀਂ ਡਾਇਲੋਗ ਦੀ ਬਜਾਏ ਤੁਸੀਂ ਕਹਿੰਦੇ ਆਓ ਸਾਹਮਣੇ ਨਹੀਂ ਤਾਂ ਤੁਹਾਨੂੰ ਮਾਰਾਂਗੇ ਅਸੀਂ। ਸ਼ਰਿਆਮ ਜਿਹੜੀ ਹੈਗੀ ਹੈ ਸਰਕਾਰੀ ਗੁੰਡਾਗਰਦੀ ਹੈ, ਦੱਸੋ ਤੁਸੀਂ ਕੁਝ ਪੁੱਛ ਰਹੇ। ਹਾਂਜੀ, ਤੁਸੀਂ ਜਦੋਂ ਇਹ ਕਹਿ ਰਹੇ ਹੋ ਵੀ ਇਹ ਸਾਰਾ ਕੁਝ ਵਿਰੋਧੀ ਧਿਰ MLA ਹੈਗੇ ਨੇ, ਲੋਕੀ ਆਮ ਕਰਕੇ ਜਦੋਂ ਗੱਲ ਸਰਕਾਰ ਦੀ ਆਉਂਦੀ ਹੈ ਉਦੋਂ ਰਾਘਵ ਚੱਡੇ ਦਾ ਨਾਮ ਸਭ ਤੋਂ ਹਿੱਟ ਲਿਸਟ 'ਚ ਆਉਂਦਾ, ਤੁਸੀਂ ਕੋਈ ਕਾਰਨ ਖਾਸ ਦੱਸ ਸਕਦੇ ਹੋ ਵੀ ਕਿਹੜੀ ਖਾਸ ਉਪਲਬਧੀ ਉਹਦੇ ਵਿੱਚ ਹੈ ਵੀ ਉੱਥੋਂ MLA ਉਹਨਾਂ ਨੂੰ ਅਸਤੀਫਾ ਦਵਾ ਕੇ MP ਬਣਾ, ਇੱਥੋਂ MP ਬਣਾਇਆ ਜਾਂਦਾ ਰਾਜ ਸਭਾ ਦੇ ਮੈਂਬਰ, ਤੇ ਨਾਲ ਫਿਰ ਉਹਨਾਂ ਨੂੰ ਇੱਕ ਚੇਅਰਮੈਨ ਵੀ ਸਲਾਹਕਾਰ ਬੋਰਡ ਦਾ ਬਣਾਇਆ ਜਾਂਦਾ, ਕੋਈ ਖਾਸ ਖੂਬੀ ਕਿਹੜੀ ਹੈ? ਖਾਸ ਖੂਬੀ ਹੈ ਜੀ, ਰੂਸਾ ਆਲਮ ਦੀ ਆਤਮਾ ਉਹਦੇ ਚ ਪ੍ਰਵੇਸ਼ ਕੀਤੀ ਹੋਈ ਹੈ, ਜੋ ਕੰਮ 5 ਸਾਲ ਉਹ ਕਰਕੇ ਗਈ ਹੈ ਉਹ ਡਿਊਟੀ ਦਾ ਰਾਘਵ ਚੱਡੇ ਦੀ ਲੱਗੀ ਹੋਈ ਹੈ। ਪੰਜਾਬ ਨੂੰ ਲੁੱਟਣ ਵਾਸਤੇ ਡਾਇਰੈਕਟਲੀ ਜਿਹੜੀ ਇੱਕ ਸੁਪਰਵਿਜ਼ਨ ਦੀ ਲੋੜ ਹੈ ਉਹ ਇਹ ਜਨਾਬ ਰਾਘਵ ਚੱਡੇ ਜੀ ਦੀ ਅਗਵਾਈ ਵਿੱਚ ਚੱਲ ਰਹੀ ਹੈ। ਮੈਂ ਤਾਂ ਲਿਖਦਾ ਹੁੰਦਾ ਰੂਸਾ ਆਲਮ ਦਾ ਨਵਾਂ ਅਵਤਾਰ ਧਾਰਿਆ ਪੰਜਾਬ ਦੇ ਲੋਕਾਂ ਨੂੰ ਲੁੱਟਣ ਵਾਸਤੇ, ਤੇ ਜਿਹੜਾ ਸਾਰਾ ਲੈਣ ਦੇਣ ਜੋ ਕੁਛ ਹੈਗਾ ਇੱਥੇ ਤਾਂ, ਜੇ ਕਿਸੇ ਮੰਤਰੀ ਨੇ ਕੋਠੀ ਅਲਾਟ ਕਰਾਉਣੀ ਹੋਵੇ ਤਾਂ ਜਿਹੜਾ ਚੀਫ ਸੈਕਟਰੀ ਹੈ ਉਹ ਕਹਿੰਦਾ ਜੀ ਰਾਘਵ ਚੱਡੇ ਨਾਲ ਗੱਲ ਕਰੋ। ਮੰਤਰੀਆਂ ਦੀ ਗੱਲ ਕਰ ਰਿਹਾ ਤੁਹਾਨੂੰ ਮੈਂ ਵੀ, ਕਿਸੇ ਮੰਤਰੀ ਨੇ ਕੋਠੀ ਅਲਾਟ ਕਰਾਉਣੀ ਹੈ ਤਾਂ ਉਹ ਮਤਲਬ ਉੱਥੇ CM ਭਗਵੰਤ ਮਾਨ ਦਾ ਕੋਈ ਲੇਗਾ ਦੇਗਾ ਨਹੀਂ, ਉਹ ਰਾਘਵ ਚੱਡੇ ਨਾਲ ਗੱਲ ਕਰਨ ਨੂੰ ਕਹਿੰਦੇ ਵੇਣੂ ਪ੍ਰਸ਼ਾਦ ਜੀ। ਇਹ ਮਤਲਬ ਮੈਂ ਨਾਮ ਲੈ ਕੇ ਕਹਿੰਦਾ, ਮੈਨੂੰ ਕਿਸੇ ਦਾ ਵਹਿਮ ਨਹੀਂ ਹੈਗਾ। ਠੀਕ ਹੈ, ਤੁਸੀਂ ਵੱਡੇ ਹਾਲਾਤ ਨੇ DSP ਸਾਹਿਬ, ਤੁਸੀਂ ਵੱਡੇ ਦੋਸ਼ ਲਾਉਂਦੇ ਹੋ ਸੇਖੋਂ ਸਾਹਿਬ, ਲੱਗਦਾ ਜੀ ਸੱਚ ਹੈ, ਦੋਸ਼ ਕਿਉਂ ਹੈਗੇ? ਮੈਂ ਸੱਚ ਕਹਿ ਰਿਹਾ, ਕੋਈ ਸਬੂਤ, ਕੋਈ ਸਬੂਤ? ਸਬੂਤ ਮੈਂ ਬੋਲ ਰਿਹਾ, ਹੋਰ ਸਬੂਤ ਕੀ ਹੁੰਦੇ? ਸੱਚ ਫਸਟ ਵਾਸਤੇ ਸਬੂਤ ਲੋੜ ਹੁੰਦੀ ਹੈ? ਆ ਸੂਰਜ ਬਾਹਰ ਨਿਕਲਿਆ ਹੋਇਆ, ਹੁਣ ਲੋੜ ਹੈ ਬਾਹਰ ਵੀ ਆ ਦੱਸਣ ਦੀ ਵੀ ਸੂਰਜ ਹੈਗਾ ਕਿ ਨਹੀਂ ਹੈਗਾ? ਇਹ ਕੰਡੈਮ ਕਰਨ ਕਹਿਣ ਜੇ ਨਹੀਂ ਹੈਗੀ ਗੱਲ, ਤੇ ਮੈਂ ਜੇ ਕਹਿ ਰਿਹਾ ਤੁਸੀਂ ਤੁਹਾਡੇ ਕਹਿਣ ਦੀ ਬਜਾਏ ਇਹਨਾਂ ਕੋਲ ਪਾਵਰ ਨਹੀਂ ਹੈਗੀ, ਸਭ ਕੁਝ ਸਿਸਟਮ ਨਹੀਂ ਹੈਗਾ, ਦੱਸਣ ਮੈਨੂੰ ਇਹ ਕਰਨ ਕੁਐਸਚਨ ਕਰਨ ਮੇਰੇ ਨੋਟਸ ਮਤ ਕਿੱਥੇ ਹੈਗੀ ਹੈ? ਜਦੋਂ ਹੈਗੇ ਸੱਚ ਹੈ, ਸੱਚ ਵਾਸਤੇ ਹਰਪਾਲ ਜੀ ਸੱਚ ਕੋਈ ਸਬੂਤ ਦੀ ਲੋੜ ਨਹੀਂ ਹੁੰਦੀ, ਸੱਚ ਦਿਨ ਨੰਗੇ ਚਿੱਟੇ ਦਿਨ ਵਾਂਗੂ ਚੜ੍ਹਦਾ। ਠੀਕ ਹੈ, ਤੇ ਉਹਨੂੰ ਬੋਲਣ ਵਾਸਤੇ ਹਿੰਮਤ ਦੀ ਲੋੜ ਹੁੰਦੀ ਹੈ, ਉਹ ਮੇਰੇ ਕੋਲ ਹੈਗੀ, ਜਿੰਨਾ ਚਿਰ ਮੈਂ ਹੈਗਾ ਜਿੰਨਾ ਜ਼ਿਆਦਾ ਜਾਗਦਾ ਉਹਨਾਂ ਚਿਰ ਤਾਂ ਮੈਨੂੰ ਰੋਕ ਨਹੀਂ ਸਕਦੇ। ਅਦਰਵਾਈਜ਼ ਜਿਹੜਾ ਹੈਗਾ ਸੱਚ ਜਿਹੜੇ ਹੁੰਦੇ ਆ ਦਿਨ ਚੜ ਕੇ ਆ ਜਿਵੇਂ ਚਿੱਟੇ ਦਿਨ ਵਾਂਗੂ ਨੱਚੇ ਨੰਗੇ ਹੋ ਕੇ ਨੱਚਦੇ ਆ, ਉਹਨਾਂ ਵਾਸਤੇ ਸਬੂਤਾਂ ਦੀ ਲੋੜ ਨਹੀਂ ਹੁੰਦੀ। ਡਰ ਲੱਗਦਾ ਸਾਡੇ ਉਹ ਤਾਂ ਸਾਡੇ ਤੇ ਵੀ ਗਾਜ ਗਿਰੀ ਹੈ, ਪੰਜਾਬੀ ਲੋਕ ਚੈਨਲ ਦੇ ਉੱਤੇ ਵੀ ਧਮਕੀਆਂ ਆਈਆਂ ਨੇ, ਚੈਨਲ ਦੇ ਉੱਤੇ ਵੀ ਬੜਾ ਕੁਛ ਹੁੰਦਾ, ਤੁਹਾਨੂੰ ਵੀ ਕਦੇ ਆਉਂਦੀ ਹੈ? ਡਰ ਲੱਗਦਾ ਕੁਛ ਇਸ ਤਰ੍ਹਾਂ? ਡਰ ਤਾਂ ਨਹੀਂ ਲੱਗਦਾ, ਤਾਂ ਬਾਕੀ ਸਭ ਕੁਛ ਤਾਂ ਹੁੰਦਾ, ਜੇ ਡਰ ਲੱਗਦਾ ਹੁੰਦਾ ਫਿਰ ਘਰੇ ਬੈਠਦੇ ਜੀ, ਫਿਰ ਮੈਨੂੰ ਕਿਹੜਾ ਡਾਕਟਰ ਨੇ ਦੱਸਿਆ ਹੋਇਆ ਵੀ ਤੁਸੀਂ ਇਹ ਕੰਮ ਕਰੋ? ਡਰ ਡੁਰ ਕੋਈ ਨਹੀਂ ਲੱਗਦਾ, ਸਭ ਕੁਛ ਹੁੰਦਾ, ਧਮਕੀਆਂ ਆਈਆਂ, ਸਭ ਕੁਛ ਹੋਇਆ, ਪਿੱਛੇ ਗੱਡੀ ਦਾ ਐਕਸੀਡੈਂਟ ਵੀ ਹੋਇਆ, ਹੋਰ ਵੀ ਹਮਲਾ ਹੋਇਆ ਸੀ ਮੇਰੇ ਤੇ, ਮੈਂ ਬਹੁਤ ਘੱਟ ਮੈਂ ਅੱਜ ਪਹਿਲੀ ਵਾਰੀ ਤੁਹਾਡੇ ਨਾਲ ਗੱਲ ਕਰ ਰਿਹਾ। ਠੀਕ ਹੈ, ਮੈਂ ਕਦੇ ਗੱਲ ਹੀ ਨਹੀਂ ਕਰਦਾ ਇਹ ਜੀ, ਇਹੋ ਜਿਹੀਆਂ ਪ੍ਰੋਬਲਮਾਂ ਤਾਂ ਤੁਹਾਡੇ ਨਾਲ ਚੱਲਣਗੀਆਂ ਹੀ, ਇਸ ਕਰਕੇ ਲਿਖ ਕੇ ਦਿੱਤਾ ਹੋਇਆ, ਉਹਦੇ 'ਤੇ ਕੋਈ ਅਸਰ ਨਹੀਂ ਹੈਗਾ, ਅਤੇ ਮੈਂ ਕਦੇ ਕਰੇ ਕਿਸੇ ਅੱਜ ਤੱਕ ਨਹੀਂ ਕਲੇਮ ਕੀਤਾ ਵੀ ਮੇਰੇ 'ਤੇ ਕੋਈ ਮੇਰੀ ਗੱਡੀ 'ਤੇ ਅਟੈਕ ਹੋਇਆ ਜਾਂ ਮੇਰੇ 'ਤੇ ਆਪਣੇ 'ਤੇ ਕੋਈ ਅਟੈਕ ਹੋਇਆ। ਠੀਕ ਹੈ, ਪਾਰਟ ਆਫ ਲਾਈਫ ਹੈ ਜੀ, ਇਹ ਕੰਮ ਕਰ ਰਹੇ ਹਾਂ, ਅਤੇ ਇਹਦਾ ਰਿਜ਼ਲਟ ਤਾਂ ਇਹ ਆਉਣਾ ਹੀ ਹੈ, ਕੋਈ ਜਿੰਨਾ ਚਿਰ ਜਿਉਂਦੇ ਜਾਗਦੇ ਹਾਂ ਉਹਨਾਂ ਦਿਨ ਆਪਣੀ ਪੂਰੀ ਸਮਰੱਥਾ ਨਾਲ ਕੋਸ਼ਿਸ਼ ਕਰਾਂਗੇ, ਇਸ ਸਿਸਟਮ ਦੇ ਨਾਲ ਮੱਥਾ ਲਾਇਆ ਅਤੇ ਗਾਂਹ ਲਾਈ ਰੱਖਾਂਗੇ। AG ਸਾਹਿਬ ਦੀ ਜਿਹੜੀ ਨਿਯੁਕਤੀ ਹੁੰਦੀ ਹੈ, ਇੱਕ ਸਵਾਲ ਅਸੀਂ ਫਿਰ ਤੁਹਾਡੇ ਤੋਂ ਇਹ ਪੁੱਛਦੇ ਹਾਂ ਵੀ ਜਿਹੜੇ ਉਹ ਤੁਸੀਂ 9 ਕੇਸ ਪੂਰੇ ਗਿਣੇ ਹੋਏ ਆ, ਚਾਹੇ ਉਹ ਸਰਸੇ ਵਾਲੇ ਸੌਦੇ ਸਾਧ ਦਾ ਹੋਵੇ, ਚਾਹੇ ਉਹ ਆਸੂ ਦਾ ਹੋਵੇ, ਚਾਹੇ ਹੋਰ ਜਿੰਨੇ ਕੇਸ ਹੈਗੇ ਨੇ, ਉਹਨਾਂ ਦੇ ਉੱਤੇ ਅਸਰ ਪੈਣ ਦਾ ਤੁਸੀਂ ਮੰਨਦੇ ਹੋ ਵੀ ਅਸਰ ਪਏਗਾ? ਬਿਲਕੁਲ ਪਊਗਾ ਜੀ, ਮੰਨਣ ਵਾਲੀ ਕਿਹੜੀ ਗੱਲ, ਕਲੀਅਰ ਕੱਟ ਪਊਗਾ, ਇਹਦੇ 'ਚ ਕੋਈ ਸ਼ੱਕ ਹੀ ਨਹੀਂ ਹੈਗਾ। ਤੁਹਾਨੂੰ ਮੈਂ ਦੱਸ ਕੇ ਦੱਸਿਆ ਵੀ ਗੁਲਾਮਾਂ ਦਾ ਤਾਂ ਮੁਲਕ ਹੈ, ਅਤੇ ਇੰਨਾ ਹੀ ਕਾਫੀ ਹੈਗਾ ਕਿ AG ਸਾਹਿਬ ਦੇ ਜਿਹੜੇ ਇਹਦੇ ਵਕੀਲ ਰਹੇ ਆ। ਠੀਕ ਹੈ, ਲੱਖਾਂ ਕਰੋੜਾਂ ਦੀਆਂ ਫੀਸਾਂ ਜਾਂ ਹੋਣਗੀਆਂ ਇਹਦੇ ਵਿੱਚ, ਕਿਵੇਂ ਉਹ ਵੱਧ ਤੋਂ ਵੱਧ ਆਪ ਹੀ ਪਾਸੇ ਹਟ ਸਕਦੇ ਆ, 100% ਅਸਰ ਪਊਗਾ। ਇਸ ਕਰਕੇ ਇਹਨਾਂ ਨੂੰ ਵਕੀਲ ਸਾਹਿਬ ਨੂੰ ਮੈਂ ਇਹਨਾਂ ਦੀ ਵਕਾਲਤ ਬਾਰੇ ਕੋਈ ਸ਼ੱਕ ਨਹੀਂ ਕਰਦਾ, ਬਹੁਤ ਕਾਬਲ ਨੇ, ਮੇਰੇ ਕੋਲ ਕੋਈ ਨੈਗੇਟਿਵ ਨਹੀਂ ਹੈਗਾ ਕਹਿਣ ਦੇ ਬਾਰੇ ਉਹਨਾਂ ਦੇ ਬਾਰੇ, ਉਹਨਾਂ ਦੇ ਪ੍ਰੋਫੈਸ਼ਨ ਦੇ ਕੇਸ ਵਕੀਲ ਨੇ ਲੜਨੇ ਹੁੰਦੇ ਆ, 9 ਦੀ ਲਿਸਟ ਮੇਰੇ ਕੋਲ ਹੈਗੀ, ਹੋ ਸਕਦਾ ਇਹੋ ਜਿਹੇ 10 ਹੋਰ ਹੋਣ, ਪਰ AG ਦੀ ਜਿਹੜੀ ਕੁਰਸੀ ਹੈ ਜਿਹੜੀ ਇੰਨੀ ਇੱਕ ਸੈਕੂਲਰ ਜਿਹਦੇ 'ਤੇ ਕੰਮ ਕਰਨ ਵਾਲਿਆਂ ਵਾਸਤੇ, ਉਹ ਬੰਦਿਆਂ ਦੇ ਰੈਪੂਟੇਸ਼ਨ ਦੀ ਵੀ ਲੋੜ ਹੁੰਦੀ, ਜਿਹੜੇ ਬੰਦਿਆਂ ਦੇ ਕਿਰਦਾਰ ਜਿਹੜੇ ਹੈਗੇ ਆ ਕੋਰਟ ਦੇ ਵਿੱਚ ਡਿਫਰੈਂਟ ਤੌਰ 'ਤੇ ਪੋਜ਼ਿਟਿਵ ਹੋਣ। ਆਪਾਂ ਠੀਕ ਹੈ ਬਹੁਤ ਵਧੀਆ ਐਡਵੋਕੇਟ ਤਾਂ ਹੈਗੇ ਆ ਉਹ, ਪਰ ਉਹ ਕਿਵੇਂ ਉਸ ਤਕੜੀ ਸਹੀ ਤੋਲ ਦੇਣਗੇ ਜਦੋਂ ਉਹਨਾਂ ਦੀ ਤਕੜੀ ਦੇ ਵਿੱਚ ਪਹਿਲਾਂ ਇਹ ਲੋਕ ਬੈਠੇ ਆ ਜਿਹਨਾਂ ਨਾਲ ਉਹਨਾਂ ਦਾ ਰਾਬਤਾ ਰਿਹਾ, ਅੱਜ ਕਿਸ ਤਰੀਕੇ ਨਾਲ ਆਪਾਂ ਉਹ ਕਰ ਸਕਦੇ ਹਾਂ? ਫਿਰ ਸਮਝੌਤਾਬਾਦੀ ਸਿਸਟਮ ਨਾ ਇਹ ਹੋਇਆ, ਹੁਣ ਅਨਮੋਲ ਰਤਨ ਸਿੰਘ ਨੂੰ ਅਸਤੀਫਾ ਦੇਣ ਦੀ ਕੀ ਲੋੜ ਪੈ ਗਈ? ਇਸ ਵਿਸ਼ੇ ਨੂੰ ਤੁਸੀਂ ਕੁਐਸਚਨ ਕੀਤਾ, ਤੁਹਾਨੂੰ ਮੈਂ ਦੱਸ ਦਿੰਦਾ, 4 ਮਹੀਨੇ ਹੋ ਗਏ ਉਹਨੂੰ AG ਬਣੇ ਨੂੰ, ਇਸ
ਮੇਰੇ ਖਿਆਲ ਹੈ ਉਹਨਾਂ ਨੇ ਮਤਲਬ ਪ੍ਰੋਟੈਸਟ ਵਿੱਚੋਂ ਇਹ ਚੀਜ਼ ਨਿਕਲੀ ਹੋ ਸਕਦੀ ਹੈ ਜੋ ਮੇਰੀ ਬੁੱਧੀ ਮੁਤਾਬਕ ਕੰਮ ਕਰਦੀ ਹੈ। ਇਹਨਾਂ ਨੇ ਤਾਂ ਅਪੁਆਇੰਟਮੈਂਟ ਕਰਕੇ ਉਹਨੂੰ ਨੌਕਰੀ 'ਤੇ ਲਾ ਲਿਆ ਵੀ ਹਾਂ ਅੱਜ ਇੱਥੇ ਜਾ ਕੇ ਆ ਕਹਿ ਦੇ, ਇੱਥੇ ਜਾ ਕੇ ਆ ਕਹਿ ਦੇ, ਜਿਵੇਂ ਜਿਵੇਂ ਕਹੀ ਜਾਂਦੇ ਆ ਅਖੀਰ ਇੱਕ ਚੀਜ਼ ਦੀ ਹੱਦ ਹੁੰਦੀ ਹੈ ਨਾ। ਤੇ ਮੇਰਾ ਖਿਆਲ ਹੈ ਕਿ ਅਨਮੋਲ ਰਤਨ ਸਿੱਧੂ ਨੇ ਇਹ ਹੱਦ ਵੇਖ ਕੇ ਆਪਣਾ ਵਾਪਸ ਮੁੜੇ ਹੈ ਤੇ ਫਿਰ ਅਗਲਾ ਗਾਹਕ ਮਿਲ ਗਿਆ ਇਹਨਾਂ ਨੂੰ, ਠੀਕ ਹੈ ਹੁਣ ਇਹਨਾਂ ਨੇ ਸਮਾਨ ਨਵਾਂ ਵੇਚ ਲਿਆ ਹੋਣਾ। ਹੁਣ ਕਈ ਸਾਹਿਬ ਕਿੰਨਾ ਚਿਰ ਚੱਲਦੇ, ਹੁਣ ਤਾਂ ਪਿਛਲੇ 5-7 ਮਹੀਨਿਆਂ ਜੀ ਪੰਜਵਾਂ ਐਡਵੋਕੇਟ ਜਨਰਲ ਆ ਗਿਆ ਤੇ ਜਿਹੜੇ ਕਿ 5-5 ਸਾਲ ਸਰਕਾਰਾਂ ਦੇ ਨਾਲ ਬਦਲਦੇ ਹੁੰਦੇ ਸੀ। ਨਵੀਂ ਨਵੀਂ ਚੀਜ਼ਾਂ ਆ ਰਹੀਆਂ ਹਰਪਾਲ ਜੀ ਤੇ ਜਿਹੜੀਆਂ ਹੁਣ ਤੱਕ ਅਸੀਂ ਵੀ ਨਹੀਂ ਦੇਖੀਆਂ, ਪਰ ਕੋਈ ਨਹੀਂ ਜਦੋਂ ਨਵੇਂ ਲੋਕ ਹੋਣਗੇ ਨਵੀਆਂ ਕਰਤੂਤਾਂ ਕਰਨ ਨਾਲ ਉਹ ਪੰਜਾਬ ਨੂੰ ਲੁੱਟਣ ਠੱਗਣ ਦੀ ਕੋਸ਼ਿਸ਼ ਕਰ ਰਹੇ ਹੋਣਗੇ ਤਾਂ ਤਰੀਕੇ ਵੀ ਨਵੇਂ ਹੋਣਗੇ। ਸੋ ਦੇਖਦੇ ਹਾਂ ਜਿੰਨਾ ਕੁ ਉਜਾਗਰ ਕਰਨ ਦੀ ਕੋਸ਼ਿਸ਼ ਕਰ ਸਕਦੇ ਹਾਂ ਉਹਨਾਂ ਕਰੀ ਜਾਂਦੇ। ਤੁਹਾਡਾ ਬਹੁਤ ਧੰਨਵਾਦ ਪੰਜਾਬੀ ਲੋਕ ਚੈਨਲ, ਤੁਸੀਂ ਗੱਲਬਾਤ ਸਮਾਂ ਕੱਢਿਆ, ਥੈਂਕ ਯੂ ਵੈਰੀ ਮਚ। ਸਤਿ ਸ੍ਰੀ ਅਕਾਲ ਜੀ।